वाहे गुरु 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 एक ओंकार सतनाम करता पुरख निर्भव निर्वैर अकाल गुरु प्रसाद गुरु प्रसाद गुरु प्रसाद जब याद सज जुगाद सज है भी सज नाना नानक होसी भी साथ नानक होसी साथ हे निमाणियों के मान गुरु ने दानियों के दान ने उड़ियों के उड़ ने आसरियों के आसरा आनंद गुण ने दान आनंद आनंद गुण निदान गुरु गरीब निवाज गरीब निवाज गरीब निवाज दीन दया भरोसे तेरे दीन दयाल परोसे तेरे दीन दयाल भरोसे तेरे गुरु साहब जी दी पावन गोद विच जुड़ बैठी गुरु पीरी गुरु सवारी साध संग जीओ ये जिहड़े दिन चल रहे ने पौ दे महीने दे सिख इतिहास दे विच बड़े मायने रखदे ने ये दिन
ਇਹਨਾਂ ਦਿਨਾਂ ਤੋਂ ਜਿਹੜੀਆਂ ਸਿੱਖੀ ਦੀਆਂ ਨੀਹਾਂ ਨੇ ਉਹ ਮਜ਼ਬੂਤ ਹੋਈਆਂ ਨੇ ਤੇ ਜਿਸ ਭਾਵਨਾ ਦੇ ਵਿੱਚ ਅਸੀਂ ਅੱਜ ਜੁੜ ਕੇ ਬੈਠੇ ਹਾਂ ਅੱਜ ਦਾ ਦਿਨ ਜਦੋਂ ਸਤਿਗੁਰ ਪਾਤਸ਼ਾਹ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲਾਂ ਆਨੰਦਪੁਰ ਸਾਹਿਬ ਦਾ ਜਿਹੜਾ ਸ਼ਾਹੀ ਕਿਲ੍ਹਾ ਛੱਡਿਆ ਸਰਸਾ ਦੇ ਕੰਢੇ ਤੇ ਜੰਗ ਹੋਈ ਤੇ ਸਰਸਾ ਨੂੰ ਪਾਰ ਕਰਕੇ ਬੜੀਆਂ ਔਖਿਆਈਆਂ ਦੇ ਨਾਲ ਉਸ ਸਮੇਂ ਨੂੰ ਸਹਿ ਕੇ ਪਾਰ ਕਰਕੇ ਤੇ ਸਤਿਗੁਰਾਂ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ ਅਸੀਂ ਸਾਰੇ ਇਤਿਹਾਸ ਜਾਣਦੇ ਹਾਂ ਪਰ ਇੱਕ ਵਾਰ ਜ਼ਰੂਰੀ ਹੋ ਜਾਂਦਾ ਹੈ ਕਿ ਹੁਣ ਜਿਸ ਭਾਵਨਾ ਦੇ ਵਿੱਚ ਬੈਠ ਕੇ ਅਸੀਂ ਕੀਰਤਨ ਕਰਨਾ ਹੈ ਇੱਕ ਵਿਰਾਗ ਤੇ ਇੱਕ ਵੀਰ ਰਸ ਕਿਉਂਕਿ ਇਹ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਵੀ ਹੈ ਜਿੱਥੇ ਅਸੀਂ ਸਾਰੇ ਵਿਰਾਗ ਮਨਾਉਂਦੇ ਹਾਂ ਇਹ ਦਿਨ ਹੀ ਇਹੋ ਜਿਹੇ ਹੁੰਦੇ ਨੇ ਕਿ ਉਹ ਉਹਨਾਂ ਸ਼ਹਾਦਤਾਂ ਨੂੰ ਉਹਨਾਂ ਛੋਟੀਆਂ ਛੋਟੀਆਂ ਜਿੰਦਾਂ ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਕੇ ਅਸੀਂ ਸਾਰੇ ਵਿਰਾਗਮਈ ਹੋ ਜਾਂਦੇ ਹਾਂ ਦੂਜੇ ਪਾਸੇ ਬੜੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਕਿਉਂਕਿ ਅੱਜ ਦੇ ਦਿਨ ਜਦੋਂ ਸਤਿਗੁਰਾਂ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ ਅਤੇ ਸਤਿਗੁਰ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੋਨੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਅਤੇ 40 ਹੋਰ ਸਿੰਘ ਇਹ ਸਾਰੇ ਚਮਕੌਰ ਦੀ ਕੱਚੀ ਗੜੀ ਪਹੁੰਚੇ ਨੇ ਅਤੇ ਧੰਨ ਮਾਤਾ ਗੁਜਰ ਕੌਰ ਜੀ ਅਤੇ ਨਾਲ ਦੋਨੋਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਉਹ ਗੰਗੂ ਦੇ ਨਾਲ ਉੱਥੋਂ ਪਰਿਵਾਰ ਦਾ ਵਿਛੋੜਾ ਪੈ ਗਿਆ ਅਤੇ ਉਹ ਗੰਗੂ ਦੇ ਨਾਲ ਚੱਲ ਪਏ ਨੇ ਸੋ ਚਮਕੌਰ ਦੀ ਜਿਹੜੀ ਜੰਗ ਹੋਈ ਹੈ ਅਤੇ ਉੱਥੇ ਅੱਜ ਦੇ ਦਿਨ ਜਿਹੜੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਨੇ ਉਹਨਾਂ ਯਾਦਾਂ ਨੂੰ ਮਨਾਉਂਦੇ ਹਾਂ ਉਹ ਸਾਰੇ ਰਲ ਕੇ ਇੱਕ ਵਾਰ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹਾਜ਼ਰੀ ਲਵਾਈਏ ਸਾਰੇ ਰਲ ਕੇ ਬੜੇ ਉਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ ਮੇਰੀ ਬੇਨਤੀ ਹੈ ਕਿ ਸਾਰੇ ਕਰਿਓ ਕਿਰਪਾ ਨਾਲੋਂ ਨਾਲ ਬਾਣੀ ਦੇ ਦਰਸ਼ਨ ਕਰੀਏ ਅਤੇ ਨਾਲੋਂ ਨਾਲ ਉਸ ਸਮੇਂ ਨੂੰ ਆਪਣੀਆਂ ਅੱਖਾਂ ਸਾਹਮਣੇ ਲਿਆਈਏ ਅਤੇ ਸਾਰੇ ਰਲ ਕੇ ਪੜਿਓ ਸਾਰੇ ਉਸ ਭਾਵਨਾ ਨੂੰ ਉਸ ਸਮੇਂ ਨੂੰ ਮਹਿਸੂਸ ਕਰੀਏ ਕਰਿਓ ਕਿਰਪਾ ਦੀਨ ਦਿਆਲ ਪਰੋਸੇ ਸਭ ਪਰਿਵਾਰ ਚੜਾਇਆ ਬੇੜੇ ਸਭ ਪਰਿਵਾਰ ਦੀਨ ਦਿਆਲ ਪਰੋਸੇ ਦੀਨ ਦਿਆਲ ਪਰੋਸੇ ਸਭ ਪਰਿਵਾਰ ਸਭ ਪਰਿਵਾਰ ਜੜਾਇਆ ਬੇੜੇ ਸਭ ਪਰਿਵਾਰ ਦੀਨ ਦਿਆਲ ਪਰੋਸੇ
राम जपो जी ऐसे ऐसे राम जपो जी राम राम जपो जी ऐसे ऐसे राम जपो जी ऐसे ऐसे तू प्रहलाद जपो हर जैसे जातिस पावे ता हुक्म मनावे जातिस पावे जातिस पावे ता हुक्म मनावे जातिस पावे جاتس بابتا حکم منامے اس بیڑے کو پار لگا ہے اس بیڑے کو پار لگا ہے پار لگا ہے گر پر ساتھ ایسی بہت سمانی گر پر ساتھ ایسی بہت سمانی جھوک گئی جھوک گئی جھوک گئی کبیر پاج سارگ پانی کبیر کہو کبیر پاج سارگ پانی کہو کبیر کہو کبیر پاج سارگ پانی کہو کبیر پاج سارگ پانی کہو کبیر کہو
कबीर तन सारंग कहो कबीर तन सारंग पुरवार पार सब एको दानी पुरवार पार सब पुरवार पार सब एको दानी पुरवार पार सब एको दानी दीन दयाल भरोसे दे दीन दयाल भरोसे दे सब परिवार चढ़ाया बेड़े सब परिवार परिवार चढ़ाया देने दीन दयाल भरोसे रे दीन दयाल भरोसे रे दीन दयाल भरोसे भरोसे ते तेरे भरोसे प्यारे तेरे भरोसे प्यारे मैं लाड लड़ा भूल चुके भरोसे प्यारे मैं लाड लड़ाया तेरे भरोसे प्यारे मैं लाड लड़ाया तेरे भरोसे प्यारे मैं लाड लड़ाया तेरे भरोसे प्यारे मैं लाड लड़ाया भूल चुके हैं बारक भूल भूल चुके हैं बारक तेरे भरोसे प्यारे मैं ला
سهيلا كهن كهابن تيرا بكم بابن سهيلا كهن سهيلا كهن كهابن हो मान तान करो तेरा हो जानो आपा हो मान तान हो मान तान करो سبحان पिता हो जानो नाही तेरी कबन जुगता पिता हो तू हर पिता माया
ਗੋਪਾਲ ਠਾਕੁਰ ਰਹਿਓ ਆਵਣ ਜਾਣਾ रहियो आवण जाना जाना रहियो आवण जाना गुर मिलना रहियो आवण जाना हे ठाकुर गौर मिल नानक पार ब्रह्म पछाना कोई भला कहो भावें बुरा कहो वाहिगुरु जी हम तन दियो है टा जो आवत शरण ठाकुर प्रभ तुमरी तिस रखो कृपा धार जन नानक शरण तुम्हारी हर जियो जन नानक शरण तुम्हारी हर जियो रखो लाज मुरार रखो लाज मुरार रखो लाज मुरार रखो लाज मुरार रखो लाज मुरार
ਰੱਖੋ ਲਾਜ ਮੁਰਾ ਰੱਖੋ जल थल में ही अलपुरिया स्वामी सृजनहार अनेक बांध होए पसरिया बहुविध अनेक प्रकार राजान राज राजान राज पानान पान राजान राजान राज आनन पान राजान राज आनन राज आनन पान राजान राजान राज राजान राज राजान राज पानान पान राजान राज पानान पान देवा पानान पान
गुण गन उदार महिमा आसन अपंग उपमा अनंग आसन अपंग उपमा अनपौ रंकान रंक कालान का अनुभूत अंग असा अभाव गतमित अपार गुण गन गन प्रणाम निर्भय निगम यतदुत प्रचंड मित गत अखंड अलस्य कर्म अदृश्य कर्म सर्वा परिणाढ तुम हो सब राजन के राजा सब राजन के राजा सब राजन के राजा आपे आप गरीब आपे आप गरीब निवाजा तुम हो सब राजन के राजा तुम हो सब राजन के राजा आपे आप गरीब निवाजा आपे आप गरीब निवाजा दास जान कर कृपा करो मुहे हर परावै गुरु जी मैं आन द्वार तोहे राजन में तू राजा कही है
ਮਨ ਮਹਿਮਾ ਠਾਕੁਰ ਮਹਿ ਠਕੁਰਾਈ ਤੇਰੀ ਕੋਮਨ ਸਿਰ ਕੋਮਾ ਪਿਤਾ ਮੇਰਾ ਪਿਤਾ ਪਿਤਾ ਮੇਰੋ ਵੱਡੋ ਧਨੀ ਅਗਮਾ ਪੁਸਤ ਕਵਨ ਕਰੀ ਜੈ ਕਰਤੇ ਦੇਖ ਰਹੇ ਬਿਸਮਾ ਦੇਖ ਰਹੇ ਬਿਸਮਾ ਦੇਖ ਰਹੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ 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 ਖੁਦਾਵੰਦ ਬਖਸ਼ਿੰਦੇ ਐਸ਼ੋ ਅਰਸ਼ ਖੁਦਾਵੰਦ ਬਖਸ਼ਿੰਦੇ ਐਸ਼ੋ ਅਰਸ਼ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਨਾ ਸਾਜ਼ੋ ਨਾ ਬਾਜ਼ੋ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਨਾ ਖੁਦਾਵੰਦ ਬਖਸ਼ਿੰਦੇ ਐਸ਼ੋ ਅਰਸ਼ ਖੁਦਾਵੰਦ ਬਖਸ਼ਿੰਦੇ ਐਸ਼ੋ ਅਰਸ਼ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਨਾ ਸਾਜ਼ੋ ਨਾ ਬਾਜ਼ੋ ਨਾ ਕਮਾਲੇ ਕਰਾਮਾਤ ਕਾਇਮ ਕਰੀਮ ਕਮਾਲੇ ਕਰਾਮਾਤ ਕਾਇਮ ਕਰੀਮ ਕਮਾਲੇ ਰਜ਼ਾ ਬਖਸ਼ੋ ਰਾਜ਼ਕ ਰਿਹਾ ਕੋ ਰਹੀਮ ਰਜ਼ਾ ਬਖਸ਼ ਗਰਾਮਾਤ ਕਾਇਮ ਕਰੀਮ ਕਮਾਲੇ ਰਜ਼ਾ ਬਖਸ਼ ਰਾਜ਼ਕ ਰਿਹਾ ਕੋ ਰਹੀਮ ਰਜ਼ਾ ਬਖਸ਼ ਰਾਜ਼ਕ ਅਮਾਮ ਬਖਸ਼
بخشو بخشند او دستگیر اما بخشو بخشند او دستگیر رضا بخش روزی ده او دل پذیر رضا بخش روزی رضا بخش روزی ده او دل پذیر خدا بند بخشند عیش و عرش خدا بند بخشند عیش و عرش نہ سازو نہ بازو نہ فوجو نہ فرش نہ سازو نہ بازو نہ فوجو نہ فرش خدا بند بخشند عیش و عرش خدا بند بخشند عیش و عرش نہ سازو نہ بازو نہ فوجو نہ فرش نہ سازو شہنشاہ خوبی دے ہو رہنم شہنشاہ شہنشاہ خوبی دے ہو رہنم کہ بے گون بے چون جا
جہاں پاک زبرست ظاہر ظہور جہاں پاک جہاں پاک زبرست ظاہر ظہور جہاں پاک اے پتہ نہیں ستگرو سچے پادشاہ دی کی مرضی ہے اج دے سماگم بارے اسی سوچ کے بیٹھے سی کہ ویر رس والا کیرتن ہوگا اج تے جدوں داس گھروں ترن لگا نا تے پاجی اکثر مینوں سمے دے حساب نال میسج کردے ہوندے ہیں تے اودوں پاجی نے بھی میسج مینوں اے کیتا بھی اج ویر رس والا ماحول پتہ نہیں ستگرو سچے پادشاہ دی کی مرضی ہے ਆ ਵੀ ਭਾਜੀ ਹੁਣਾਂ ਨੇ ਕੱਢ ਕੇ ਰੱਖ ਦਿੱਤਾ ਜ਼ਫਰਨਾਮਾ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹਰ ਵਿਦਿਆ ਦੇ ਵਿੱਚ ਸੱਚੇ ਪਾਤਸ਼ਾਹ ਪੂਰੀ ਤਰ੍ਹਾਂ ਨਿਪੁੰਨ ਸਨ ਚਾਹੇ ਉਹ ਤੀਰ ਵਿਦਿਆ ਹੋਵੇ ਤਲਵਾਰਬਾਜ਼ੀ ਹੋਵੇ ਜੰਗ ਦੀ ਕੋਈ ਵੀ ਵਿਦਿਆ ਹੋਵੇ ਸੰਗੀਤਕਾਰ ਬੜੇ ਤਕੜੇ ਸਨ ਸਤਿਗੁਰੂ ਸੱਚੇ ਪਾਤਸ਼ਾਹ ਪਰ ਇੱਕ ਜਿਹੜਾ ਉਹਨਾਂ ਦਾ ਕਲਮ ਦੇ ਵੀ ਸੱਚੇ ਪਾਤਸ਼ਾਹ ਬਹੁਤ ਵੱਡੇ ਧਨੀ ਸਨ ਬੜੇ ਬੜੇ ਉਸ ਸਮੇਂ ਦੇ ਲਿਖਾਰੀ ਜਿਹੜੇ ਰੁਬਾਈਆਂ ਲਿਖਦੇ ਸਨ ਰੁਬਾਈਆਂ ਮੁਸਲਮਾਨਾਂ ਦੇ ਵਿੱਚ ਜਿਹੜੀ ਕਾਵਿ ਰਚਨਾ ਹੁੰਦੀ ਆ ਉਹਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਰੁਬਾਈਆਂ ਲਿਖਦੇ ਨੇ ਜਿਹਦੇ ਵਿੱਚ ਸ਼ੇਰ ਹੁੰਦੇ ਨੇ ਜ਼ਿਆਦਾ ਸੋ ਉਹਨਾਂ ਦੇ ਵਿੱਚ ਵੀ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੇ ਵੱਡੇ ਵੱਡੇ ਰੁਬਾਈਆਂ ਲਿਖਣ ਵਾਲੇ ਨੇ ਦਾਸ ਨੂੰ ਨਾਮ ਨਹੀਂ ਇਸ ਵਕਤ ਯਾਦ ਉਹਨਾਂ ਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਿਫਤ ਕੀਤੀ ਹੈ ਕਿ ਜਿਵੇਂ ਦੀ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਮ ਹੈ ਕਿ ਮੇਰੀਆਂ ਰੁਬਾਈਆਂ ਦਾ ਮੇਰੀਆਂ ਗਜ਼ਲਾਂ ਦਾ ਇੱਕ ਇੱਕ ਅੱਖਰ ਉਹਨਾਂ ਤੋਂ ਕੁਰਬਾਨ ਹੈ ਔਰ ਉਹਦੀ ਇੱਕ ਬੜੀ ਵੱਡੀ ਉਦਾਹਰਣ ਆ ਜਿਹੜਾ ਹੈ ਤਾਂ ਇਹ ਵੀ ਜੰਗ ਵਾਲਾ ਹੀ ਮਾਹੌਲ ਹੈ ਅਸਲ ਵਿੱਚ ਪਰ ਗੱਲ ਇਹਨੂੰ ਸਮਝਣ ਦੀ ਹੈ ਕਿਉਂਕਿ ਜਿਹੜਾ ਜ਼ਫਰਨਾਮਾ ਸੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਲਮ ਦੇ ਨਾਲ ਹੀ ਜਿਹੜਾ ਔਰੰਗਜ਼ੇਬ ਹੈ ਉਹਦਾ ਹੰਕਾਰ ਭੰਨ ਦਿੱਤਾ ਸੀ ਕਿੱਡੀ ਵੱਡੀ ਜੰਗ ਸੀ ਕਿ ਇਸ ਜ਼ਫਰਨਾਮੇ ਨੂੰ ਪੜ੍ਹ ਕੇ ਉਹਦਾ ਜਿਹੜਾ ਰਾਤਾਂ ਦੀ ਨੀਂਦ ਦਿਨ ਦਾ ਚੈਨ ਉੱਡ ਗਿਆ ਸੀ ਸਾਹਿਬਜ਼ਾਦੇ ਸ਼ਹੀਦ ਕਰਵਾ ਕੇ ਬੇਅੰਤ ਸਿੰਘ ਸਿੰਘਣੀਆਂ ਸ਼ਹੀਦ ਕਰਵਾ ਕੇ ਸਤਿਗੁਰ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਕੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਅਤੇ ਇੱਕੋ ਮੰਗ ਮੰਗੀ ਸੱਚੇ ਪਾਤਸ਼ਾਹ ਕਿ ਮੈਨੂੰ ਤੂੰ ਨਾ ਵਿਸਰੇ ਹੇ ਅਕਾਲ ਪੁਰਖ ਜਿਹੜਾ ਮੇਰਾ ਦੁੱਖ ਹੈ ਮੇਰਾ ਸੁੱਖ ਹੈ ਉਹ ਤੇਰੇ ਨਾਲ ਹੈ ਸੋ ਇਹ ਵੀ ਵੈਸੇ ਇੱਕ ਜੰਗ ਵਾਲਾ ਹੀ ਮਾਹੌਲ ਹੈ ਪਰ ਇਹ ਸੱਚੇ ਪਾਤਸ਼ਾਹ ਜਾਣਦੇ ਨੇ ਕਿ ਅੱਜ ਜਿਹੜਾ ਇਹ ਪ੍ਰਸੰਗ ਲੱਗ ਰਿਹਾ ਹੈ ਇਹ ਕੀ ਲੱਗ ਰਿਹਾ ਹੈ ਅਤੇ ਕਿਵੇਂ ਲੱਗ ਰਿਹਾ ਹੈ ਸੋ ਆਓ ਦਾਸ ਨੂੰ ਸੀ ਕਿ ਇਹ ਜ਼ਰੂਰ ਸੰਗਤ ਨੂੰ ਬੇਨਤੀ ਕਰ ਦੇਵੇ ਕਿਉਂਕਿ ਸੰਗਤ ਨੇ ਹੁਕਮ ਕੀਤਾ ਸੀ ਕਿ ਅੱਜ ਜੰਗ ਵਾਲਾ ਮਾਹੌਲ ਵੀਰ ਰਸ ਹੋਵੇ ਪਰ ਉਹੋ ਜਿਹਾ ਸਤਿਗੁਰ ਸੱਚੇ ਪਾਤਸ਼ਾਹ ਨੇ ਕਰਾਇਆ ਹੀ ਨਹੀਂ ਕੁਛ ਆ ਕਰੋ ਕਿਰਪਾ ਜਹਾਂ ਪਾਖ ਜ਼ਬਰਸਤ ਜ਼ਾਹਿਰ ਜ਼ਹੂਰ ਜਹਾਂ ਪਾਖ ਜ਼ਬਰਸਤ ਜ਼ਾਹਿਰ ਜ਼ਹੂਰ ਅਤਾ ਮੇਂ ਦੇਹਦ ਹਮ ਜੋ ਹਾਜ਼ਰ ਹਜ਼ੂਰ ਅਤਾ ਮੇਂ ਦੇਹਦ ਹਮ ਜੋ ਹਾਜ਼ਰ ਅਤਾ ਬਖਸ਼ੋ ਪਾਕ ਪਰਵਰਦਿਗਾਰ ਅਤਾ ਬਖਸ਼ ਪਾਕ ਪਰਵਰਦਿਗਾਰ ਰਹੀਮ ਅਸਤੋ ਰੋਜ਼ੀ ਦੇਹੋ ਹਰ ਦਿਆਰ ਰਹੀਮ ਅਸਤੋ ਰੋਜ਼ੀ ਦੇਹੋ ਹਰ ਦਿਆਰ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਕਿ ਸਾਹਿਬ ਦਿਆਰ ਅਸਤ ਆਜ਼ਮ ਅਜ਼ੀਮ ਕਿ ਸਾਹਿਬ ਦਿਆਰ ਅਸਤ ਆਜ਼ਮ ਕੇ ਹੁਸਨ ਜਮਾਲ ਅਸਤ ਰਾਜ਼ਕ ਰਹੀਮ ਕੇ ਹੁਸਨ ਜਮਾਲ ਅਸਤ ਰਾਜ਼ਕ ਰਹੀਮ
کہ صاحب شعور است عاجز نواز کہ صاحب شعور است عاجز نواز غریب پرست و غنیم گداز غریب پرست و غنیم گداز نہ سازو نہ رازو نہ فوجو خدا بخش عرش خدا بخش بخشندش عرش نہ سازو نہ بازو نہ فوجو نہ فرش نہ سازو نہ بازو نہ فوجو نہ فرش نہ سازو نہ بازو نہ فوجو نہ فرش حال مریداں دا کہنا مِتْرُ پیارے نُو حال مُرِیداں دا کہنا مِتْرُ پیارے
ਸਿਪਾਹੀ ਖੰਜਰ ਪਿਆਲਾ ਸੂਲ ਸੂਲ ਸੁਰਾਹੀ ਖੰਜਰ ਪਿਆਲਾ ਸੱਥਰ ਚੰਗਾ ਯਾਰ ਦੇਦਾ ਸਾਨੂੰ ਸੱਥਰ ਚੰਗਾ ਯਾਰ ਦੇਦਾ ਯਾਰ ਦੇਦਾ ਯਾਰ ਦੇਦਾ ਯਾਰ ਦੇਦਾ ਯਾਰ ਦੇਦਾ ਸਾਨੂੰ ਸੱਥਰ ਚੰਗਾ ਜਪੋ ਯਾਰ ਦੇਦਾ ਸਾਨੂੰ ਸੱਥਰ ਚੰਗਾ ਕਿਸੇ ਕਵੀ ਨੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਬਹੁਤ ਹੀ ਖੂਬਸੂਰਤ ਸਤਰਾਂ ਲਿਖੀਆਂ ਨੇ। ਇਹ ਸਾਡਾ ਪਾਵਨ ਇਤਿਹਾਸ ਹੈ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਵਿਖੇ ਪਹਿਲੀ ਵਾਰ ਅੰਮ੍ਰਿਤ ਸੰਚਾਰ ਕੀਤਾ, ਸਾਨੂੰ ਸਿੱਖੀ ਦੀ ਦਾਤ ਬਖਸ਼ੀ,
ਤਾਂ ਉਸ ਵੇਲੇ ਦਾ ਇਤਿਹਾਸ ਹੈ। ਵੈਸੇ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਬੜਾ ਭਾਰਾ ਇਕੱਠ ਸੀ, ਬਹੁਤ ਸੰਗਤ ਇਕੱਤਰ ਹੋਈ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਤਖ਼ਤ 'ਤੇ ਖਲੋ ਕੇ ਹੱਥ ਉੱਚਾ ਕੀਤਾ ਤੇ ਇੱਕ ਉਂਗਲ ਦਿਖਾ ਕੇ ਸੀਸ ਦੀ ਮੰਗ ਕੀਤੀ ਤੇ ਕਿਵੇਂ ਪੰਜ ਪਿਆਰੇ ਵਾਰੀ ਵਾਰੀ ਸਿਰ ਉਹਨਾਂ ਨੇ ਆਪਣਾ ਸੀਸ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਅਰਪਣ ਕੀਤਾ ਤੇ ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਵੀ ਬੀਰ ਆਸਣ ਦੇ ਵਿੱਚ ਬੈਠ ਗਏ ਤੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਮੰਗੀ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਗੋਡਾ ਲਾਇਆ ਤੇ ਪੰਜਾਂ ਪਿਆਰਿਆਂ ਨੂੰ ਬੇਨਤੀ ਕੀਤੀ ਅੰਮ੍ਰਿਤ ਦੀ ਦਾਤ ਵਾਸਤੇ ਤਾਂ ਇਤਿਹਾਸ ਕਹਿੰਦਾ ਹੈ ਕਿ ਉਸ ਸਮੇਂ ਪੰਜਾਂ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਵਾਲ ਕੀਤਾ, ਕਹਿੰਦੇ ਵੀ ਇਸ ਅੰਮ੍ਰਿਤ ਨੂੰ ਲੈਣ ਦੇ ਲਈ, ਇਸ ਦਾਤ ਨੂੰ ਲੈਣ ਦੇ ਲਈ ਅਸੀਂ ਪੰਜਾਂ ਨੇ ਸੀਸ ਦਿੱਤੇ ਤਾਂ ਸਾਨੂੰ ਇਹ ਦਾਤ ਮਿਲੀ ਹੈ ਤੇ ਹੁਣ ਤੁਸੀਂ ਇਹ ਦਾਤ ਮੰਗ ਰਹੇ ਹੋ, ਤੁਸੀਂ ਦੱਸੋ ਕੀ ਦਿਓਗੇ। ਅਸੀਂ ਸਾਰਿਆਂ ਨੇ ਸੀਸ ਦਿੱਤੇ ਤਾਂ ਜਾ ਕੇ ਸਾਨੂੰ ਇਹ ਅੰਮ੍ਰਿਤ ਦੀ ਦਾਤ ਮਿਲੀ ਹੈ ਤੇ ਤੁਸੀਂ ਕੀ ਦਿਓਗੇ, ਇਸ ਗੱਲ ਦਾ ਪਹਿਲਾਂ ਜਵਾਬ ਦਿਓ। ਤਾਂ ਇਤਿਹਾਸ ਕਹਿੰਦਾ ਹੈ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਸ ਵੇਲੇ ਮੇਰੇ ਕੋਲ ਦੇਣ ਲਈ ਕੁਛ ਨਹੀਂ, ਪਰ ਇਸ ਦਾਤ ਦੇ ਬਦਲੇ ਸਮਾਂ ਆਉਣ 'ਤੇ ਮੈਂ ਆਪਣਾ ਸਾਰਾ ਕੁਝ ਹੀ ਦੇ ਦਿਆਂਗਾ। ਤੇ ਉਹ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਬਚਨ ਕਮਾ ਕੇ ਵੀ ਦੱਸੇ ਕਿ ਆਪਣਾ ਸਾਰਾ ਸਰਬੰਸ ਵਾਰਿਆ, ਪਹਿਲਾਂ ਪਿਤਾ ਵਾਰਿਆ, ਮਾਤਾ ਵਾਰੀ, ਚਾਰੇ ਸਾਹਿਬਜ਼ਾਦੇ ਵਾਰੇ ਤੇ ਉਹਨਾਂ ਦੀਆਂ ਸ਼ਹਾਦਤਾਂ 'ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਕੋਈ ਦੁੱਖ ਨਹੀਂ ਪ੍ਰਗਟਾਇਆ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸ਼ਹੀਦ ਹੋਏ, ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੈਕਾਰੇ ਲਾਏ ਸੀ, ਚੜ੍ਹਦੀ ਕਲਾ ਦਿਖਾਈ ਸੀ ਸਿੱਖਾਂ ਨੂੰ। ਉਸ ਸਮੇਂ ਨੂੰ ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ ਕਿ ਉਹ ਜਿਹੜਾ ਕਰਜ਼ਾ ਸੀ, ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਮੈਂ ਸਮਾਂ ਆਉਣ 'ਤੇ ਆਪਣਾ ਸਾਰਾ ਕੁਝ ਦੇ ਦੂੰਗਾ, ਵੀ ਆਪਣਾ ਸਾਰਾ ਕੁਝ ਵਾਰ ਕੇ ਵੀ ਅਜੇ ਵੀ ਉਹ ਇਹੀ ਕਹੀ ਜਾਂਦਾ ਕਿ ਮੈਂ ਜਿਹੜਾ ਇਹ ਕਰਜ਼ਾ ਕਿਵੇਂ ਲਾਵਾਂਗਾ। ਸ਼ੋਕ ਨਹੀਂ ਮਨਾਇਆ ਕੋਈ। ਸੋ ਉਸ ਸਮੇਂ ਨੂੰ ਇੱਕ ਇੱਕ ਕਵੀ ਨੇ ਬੜਾ ਸੋਹਣਾ ਲਿਖਿਆ ਹੈ, ਨੇਤਰ ਕਰੀਏ ਬੰਦ ਤੇ ਮਹਿਸੂਸ ਕਰੀਏ ਉਹ ਅਵਸਥਾ ਸਤਿਗੁਰ ਸੱਚੇ ਪਾਤਸ਼ਾਹ ਦੀ, ਜਿਸ ਸਮੇਂ ਦੀ ਗੱਲ ਹੋ ਰਹੀ ਹੈ ਉਸ ਸਮੇਂ ਨੂੰ ਮਹਿਸੂਸ ਕਰੀਏ। ਕਲਗੀਆਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ ਵੱਡੇ, ਤੇਰੀ ਵਡਿਆਈ ਵੱਡੀ, ਉਹ ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ, ਤੇਰੀ ਤਨ ਗੁਰਬਾਨੀ ਤੇਰੀ ਤਨ ਕੁਰਬਾਨੀ
ਬਾਦਸ਼ਾਹ ਜੀ ਓ ਕੀਤਾ ਸਿਰਾਂ ਦਾ ਤੁਸਾਂ ਨੇ ਵਪਾਰ ਵੱਡਾ ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ ਸਿੱਖ ਕੌਮ ਤੇ ਤੇਰਾ ਉਧਾਰ ਵੱਡਾ ਹੋ ਜੁਗਾਂ ਜੁਗਾਂ ਨਹੀਂ ਹੋ ਲੱਥਣਾ ਖਾਲਸੇ ਤੋਂ ਸਿੱਖ ਕੌਮ ਤੇ ਤੇਰਾ ਉਧਾਰ ਵੱਡਾ ਜਿੰਨਾ ਸਮਝ ਆਵੇ ਜ਼ਰੂਰ ਬੋਲਿਓ ਮੇਰਾ ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਦੇ ਲੇਖੇ ਲਾ ਕੇ ਮੇਰਾ ਸਤਿਗੁਰ ਕਲਗੀਆਂ ਵਾਲਾ ਪੁੱਤ ਕੌਮ ਦੇ ਲੇਖੇ ਲਾ ਕੇ ਹਾਲੇ ਵੀ ਆਖੀ ਜਾਵੇ ਮੈਂ ਤੇਰਾ ਕਰਜ਼ਾ ਕਿਵੇਂ ਉਤਾਰਾਂ ਔਰ ਇਸ ਵੇਲੇ ਤੱਕ ਵੀ ਇਤਿਹਾਸ ਇਹ ਲਿਖਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਉਸੇ ਚੀਜ਼ ਬਾਰੇ ਸੋਚਿਆ ਕਿ ਜਦੋਂ ਪੰਜ ਪਿਆਰਿਆਂ ਨੇ ਅੰਮ੍ਰਿਤ ਦੀ ਦਾਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤੀ ਸੀ ਤਾਂ ਜਿਹੜਾ ਸਵਾਲ ਕੀਤਾ ਸੀ ਉਹ ਕਰਜ਼ਾ ਅਜੇ ਨਹੀਂ ਉਤਰਿਆ ਸਾਰਾ ਕੁਝ ਵਾਰ ਦਿੱਤਾ ਅਜੇ ਨਹੀਂ ਉਤਰਿਆ ਤੇ ਇੱਕ ਅਸੀਂ ਹਾਂ ਅਸੀਂ ਕਿਸੇ ਕਰਜ਼ੇ ਬਾਰੇ ਸੋਚਦੇ ਹੀ ਨਹੀਂ ਅਸੀਂ ਆਪਣੇ ਚਿਹਰੇ ਦੇਖੀਏ ਸ਼ੀਸ਼ਿਆਂ ਦੇ ਵਿੱਚ ਆਪਣੀਆਂ ਦਾੜੀਆਂ ਦੇਖੀਏ ਸਾਡੇ ਤੋਂ ਇੰਨਾ ਹੀ ਨਹੀਂ ਭਾਰ ਝਾਲ ਹੁੰਦਾ ਕਿ ਅਸੀਂ ਸ਼੍ਰੀ ਸਾਹਿਬ ਪਾ ਲਈਏ ਅਤੇ ਰਹਿਤ ਰੱਖ ਲਈਏ ਅੰਮ੍ਰਿਤ ਵੇਲੇ ਉੱਠ ਲਈਏ ਬਾਣੀ ਪੜ੍ਹ ਲਈਏ ਜ਼ਰੂਰ ਇਹ ਚੀਜ਼ ਸੋਚੀਏ ਹੁਣ ਕਰਿਓ ਕਿਰਪਾ ਜਿੰਨਾ ਸਮਝ ਆਉਂਦਾ ਸਾਰੇ ਜਪਿਓ ਮੇਰਾ ਸਤਿਗੁਰ ਕਲ ਗਿਆ ਵਾਲਾ ਪੁੱਤ ਕੌਮ ਦੇ ਲੇਖੇ ਲਾ ਕੇ ਮੇਰਾ ਸਤਿਗੁਰ ਕਲ ਗਿਆ ਵਾਲਾ ਪੁੱਤ ਕੌਮ ਦੇ ਲੇਖੇ ਲਾ ਕੇ ਹਾਲੇ ਵੀ ਆਖੀ ਜਾਵੇ ਮੈਂ ਤੇਰਾ ਕਰਜ਼ਾ ਕਿਵੇਂ ਉਤਾਰਾਂ ਹਾਲੇ ਵੀ ਆਖੀ ਜਾਵੇ ਮੈਂ ਤੇਰਾ ਕਰਜ਼ਾ ਕਿਵੇਂ ਉਤਾਰਾਂ ਮੇਰਾ ਸਤਿਗੁਰ ਕਲਗੀਆਂ ਵਾਲਾ ਜਪੋ ਮੇਰਾ ਪੁੱਤ ਕੌਮ ਦੇ ਲੇਖੇ ਲਾ ਕੇ ਪੁੱਤ ਕੌਮ ਦੇ ਲੇਖੇ ਹਾਲੇ ਵੀ ਆਖੀ ਜਾਵੇ ਮੈਂ ਤੇਰਾ ਕਰਜ਼ਾ ਕਿਵੇਂ ਉਤਾਰਾਂ ਹਾਲੇ ਵੀ ਆਖੀ ਜਾਵੇ ਮੈਂ ਤੇਰਾ ਕਰਜ਼ਾ ਕਿਵੇਂ ਉਤਾਰਾਂ ਮੇਰਾ ਸਤਿਗੁਰ ਕਲਗੀਆਂ ਵਾਲਾ ਮੈਂ ਕਦੇ ਕਦੇ ਸੋਚਾਂ ਕਿਸ ਮਿੱਟੀ ਦਾ ਬਣਿਆ ਮੈਂ ਕਦੇ ਕਦੇ ਇਹ ਸੋਚਾਂ ਕਿਸ ਮਿੱਟੀ ਦਾ ਬਣਿਆ ਮੈਂ ਕਦੇ ਕਦੇ ਧੰਨ ਗੁਜਰੀ ਉਸ ਦੀ ਮਾਤਾ ਜਿਹਨੇ ਐਸਾ ਪੁੱਤਰ ਜਣਿਆ ਧੰਨ ਗੁਜਰੀ ਉਸ ਦੀ ਮਾਤਾ ਜਿਹਨੇ ਐਸਾ ਪੁੱਤਰ ਜਣਿਆ ਹੱਥ ਵਿੱਚ ਤਲਵਾਰ ਉਠਾ ਕੇ
हाथ विच तलवार खंडे दी पौल छका के खंडे दी पौल छका के हले भी आखी जावे मैं तेरा कर जा किवें उतारा हले भी आखी जावे मैं तेरा कर जा किवें उतारा कुदरत भी अथरू केरे ओदी तक के दर्द कहानी के दर्द कहानी फूल छड़ गए ने खुशबुया पत्थर भी हो गए पानी फूल छड़ गए ने खुशबुया पत्थर भी हो गए पानी प्यारे नू मित्र बना के सारा दिल दा हाल सुना के प्यारे नू मित्र बना के सारा दिल दा हाल सुना के हले भी आखी जावे मैं तेरा कर जाके हले भी आखी जावे मैं तेरा कर जा छड़ फुला दिया से जाते कंडे यार बनाए उन्हें छड़ फुला दिया से जाते उन्हें बार जिगर दे टुकड़े ते गलदा हार बनाए बंस लुटा के सीने विच छेक पवा के सारा सर बंस लुटा के सीने विच छेक पवा के हले भी आखी जावे मैं तेरा कर जा किवें उतारा हले भी आखी जावे मैं तेरा कर जा मेरा सतगुर कलगियां वाला पुत कौम दे लेखे लाके मेरा सतगुर कलगियां वाला पुत कौम दे लेखे लाके हले भी आखी जावे मैं तेरा कर जा किवें उतारा हले भी आखी जावे मैं तेरा कर जा किवें उतारा मेरा सतगुर कलगियां वाला मेरा सतगुर कलगियां वाला मेरा सतगुर कलगियां वाला संगत दे हुकम दे एक आखरी कविता धन माता गुजर कौर दी शहादत नूं उहनां दी कुर्बानी नूं याद करदिआं बेनती है सारी संगत दे चरणां 'च बस पंज मिनट दी होर हाजरी है उस तों बाद समाप्ति है इसे तरह सजे रहना सारे पढ़े नाल ਇਹ ਵੀ ਕਿਸੇ ਕਵੀ ਨੇ ਬਹੁਤ ਸੋਹਣਾ ਲਿਖਿਆ ਧੰਨ ਮਾਤਾ ਗੁਜਰ ਕੌਰ ਉਹਨਾਂ ਦਾ ਪੂਰਾ ਜੀਵਨ ਹੀ ਇੱਕ ਕਵਿਤਾ ਦੇ ਰੂਪ ਵਿੱਚ ਲਿਖ ਦਿੱਤਾ ਸਾਰੇ ਪੜ੍ਹਿਓ ਨਾਲ ਨਾਲ ਸ
संग तेनी मेरा ना गुजरी मैं गोविंद सिंह दी मां गुजरी मैं गुजर गुजर के गुजरी हां संग संग तेनी मेरा ना गुजरी मैं गोविंद सिंह दी मां गुजरी मैं गुजर गुजर के गुजरी हां संग तेनी मेरा ना मेरा नौ साल दा पुत्र सी ओ जदों पति धर्म ली लड़न गया ओ दिल्ली शहर दियां गलियां सी हिंदू धर्म दी रखिया करन मेरा नौ साल दा पुत्र सी जदों पति धर्म ली लड़न गया ओ दिल्ली शहर दिया रावां सी हिंदू धर्म दी रखिया करन गया जदों तक आसीस इना अखियां ने जदों तक आसीस इना अखियां ने एक बारी मैं उस थां गुजरी मैं गुजर गुजर के गुजरी संग तेनी मेरा ना गुजरी मेरे वड्डे पोतिया चमकौर दी जंग विच लड़दिया शहीदियां पा दित्तियां ओ प्यासे लड़दे रे दो बूंदा पानी ना दित्तियां मेरे वड्डे पोतियां चमकौर दी जंग विच लड़दियां शहीदियां पा दित्तियां ओ प्यासे लड़दे रे दो बूंदां पानी ना जेड़ी कदे ना मुड़ के आउणी सी हो जेड़ी कदे ना मुड़ के आउणी सी मेरे घर चो ऐसी छां गुजरी मैं गुजर गुजर के गुजरी हां संग तेनी मेरा नाम
سنگ تیری میرا نام گجری میں گوبند سنگ دی ماں گجری میں گجر گجر کے گجری ہاں سنگ تیری میرا نام میں ٹھنڈے برج وچ پوتیاں نوں ساری رات سمجھاؤندی رہی او کتے ظلم اگے نہ چک جائیو میں یہی سب سکھاؤندی رہی میں ٹھنڈے برج وچ پوتیاں نوں ساری رات سمجھاؤندی رہی ایویں ظلم اگے نہ چک جائیو میں یہی سبق سکھاؤندی جدوں پوتے میرے شہید ہوئے جدوں پوتے میرے شہید ہوئے پھر اپنے آپ میں تاں گجری سنگ تیری میرا نام گجری میں گوبند سنگ دی ماں گجری میں گجر گجر کے گجری ہاں سنگ تیری میرا نام گجری میں گوبند سنگ دی ماں گجری سنگ تیری میرا نام گجری میں ایک دو نہیں ہر تھاں گجری سنگ تیری میرا نام گجری رام کلی محلہ تیجا آنند ایک اوہنکار ستگر پرساد آنند پیا میری مائے ستگرو میں پایا ستگر تا پایا سہج سیتی من وجیاں راگ رتن پروار پریاں شبدوں تنگا وہ ہری کیڑا کہے نانک آنند ہوا اے من میرے آ ہر نال رہو تو من میرے دکھ سب انگیکار اوہ کرے تیرا کارج سب جی سب نانگلا سمرتھ سوامی کہے نانک من میرے ساجے صاحبہ کیا نہیں گھر تیرے کرتا تیرے صدا صرف صلاح تیری نام من وساوے نام جن کے من وسیا
तेरा साचा नाम मेरा साच नाम आधार मेरा जिन भुखा सब कर शांत सुख मन आए वसिया सदा कुर्बान कीता गुरु विटो जिस दिया ए वड्याई कहे नानक सुनो संतो साचा नाम मेरा आधारो वाजे कारस पागे शब्द वाजे कला जित कर तारिया पंच दूत को दवास कीते तोर कर्म पाया तुझ जिन को से नाम हर के लागे आनंद सुनो बड़ पागी हो सगल मनोर पूरे पार कर प्रभ पाया भूख रोग संताप उतरे सुनी सच्ची वाणी संत सागर पै सर से सुनते पुनीत कहते पवित्र सतगुर दया पर पूरे पवन गुरु पानी पिता माता तरत महात दिवस रात तोय दाई दाया चंगे आईया बुरे आईया वाचे धर्म दूर जिन्नी नाम ते आया गए सकत काल केती छुट्टी नाल केती छुट्टी नाल ओ गज के पावे माता गुजरी जी दे चरणा नु पावे ਵਾਹਿਗੁਰੂ ਜੀ ਕਾ ਖਾਲਸਾ